सत श्री अकाल जी। अज जी आप एक पनीर की बिजाई करनी आ 26 की जी, तो अज शुरू करनी है बिजाई। तो थोन दसा भी कि तरीके असी साढ़े इधर करते 26 की। अज तुम देख लो कल महीना चढ़ना जी, तो अपना इधर राजा खड़क खेतों का राजा। तो पहले तो करते आप तेल चक्का, तो फिर आप चलाने अपने एक किला लाना जी 131 का, तो बाकी आप 26 लावे बीज, बाकी जो 6 किले 26 लावे, एक किला लाना अपने 131 का। तो कल गया जी अपना ट्रैक्टर सेवा से, अज तेल नहीं चेक किया, तेल चेक करते हैं किन्ना तेल आ। तेल जी करमल च बहुत हैगा, देखो डंडी सारी तेल घट तो घट 7-8 उंगलां हैगा इहदे च। ते आपां हुण जी इहनूं करदे स्टार्ट, ते स्टार्ट करके ते आपां बाहुंदे आ जी खेत, एक किला बाहुणा। ते अज अपने कोले फोन भी छोटा ही आ जी, इहदे ते आपां वीडियो बनाउण लगे क्योंकि इहदा मूहरल कैमरे की कलैरिटी नहीं आउंदी सही। ते दूजी गल आ वी आपां थोनूं की गल करन लगे सी, कल नूं आपां ने दूजा थोनू वीडियो ये दसना भी घाह नूं स्प्रे किहड़े तरीके नाल अपना 20-30 रुपए दे विच अपने एक वट का घाह सड़दा, ते उहदे बारे थोनू दसना आपां, क्योंकि असीं पहलों एक वीडियो बनाई सी, अज तो हो गया 10-11 महीने हो चलिया। वो साडी वीडियो मेरे हिसाब च पहली वीडियो सी, पहली या दूजी, उहदे विच सानूं कोई ज़्यादा नॉलेज नहीं हैगी सी भी वीडियो बनाउण दी, शुरुआत ही उदों साडी। ते उहदे पूरा साडे कोल दस्सिया नहीं गया भी किहड़े तरीके नाल किहड़ी चीज़ किन्नी पाउणी है किहड़ी। हुण असीं बनाउणी है जी, कल नूं परसों तुहाडे सामने करांगे जी वो वीडियो, किहड़े तरीके नाल किन्ना खाद पैणी आ, किहड़ी दवाई पैणी आ, किहड़े किहड़ी दवाई पाउणी आ, उहदे बारे तुहानूं दस्सांगे। ते उहदा तीजे दिन घाह सड़ना शुरू हो जाए भी, तीजे दिन उहदा घाह तकरीबन पूरा दिसण लग जांदा भी सड़ चुका है। तो वह असर बहुत लंबा है, घट तो घट वह असर होगा, महीना असर चलूगा जी, उन्हें महीना 1.5 महीना। तो वह थोड़ा कल पूरी डिटेल देंगे असं कि खाद किन्ने किस तरीके हूँ आप जी करते हैं स्टार्ट है राजे नूं, तो लै चलते खेतों वाले नूं। बड़क मार के बंद हो गया, मेरी गल हुण की लैण की जाना जी, कबूतर ने करना जी भाई छड्डना ना, किथे जिला राम बाजी हो गए, पर उन्होंने कोई चीज तो खाओ एक दिन नहीं, एक दिन च थोड़ा उन्होंने जवान हो जाने भी की थप्पड़ तू डिगा, कोई जितया भी कोई कबूतर लभ्या भी कोई नहीं। हां की हो गया दूजे नंबर ते रह गया कबूतर, ओनी चौंतर हां आहो फिर मैं दो कबूतर लिया, मैं वधिया लेने ओरिजिनल, क्यों मार दे जानवर आप भज के दौड़ लाई करो मार दे नी डांदे तुसीं, क्यों उन्होंने इन्ना धक्का करदे शरीर नाल, दोनों को पजावे है इथो दो को बदाम खवा के ते तुसीं थोड़े ताकत बन जाए दी, किलो खा गया कबूतर है। चल मैं थोड़े फोन तुसीं कीता ही कोनी उहनूं की आंदा, ते फिर जाओ जांदे रहो नाल नहीं, मैं पहली वांदा पिया ओ मैनूं पता ना ओ बस तम्मे मेरी गल सुन, आप कबूतर कि मोह वेला है बंदे इन्ना मोह पंछियों नाल, तो तुम भी एदा मोह करो जे कि बस जाके छड्ड ही देना, आप खाते कबूतर खवा दे बखा कड़े बदाम खवाए कबूतर इवें नहीं, उन्हें बच्चा देना बाजिया काम नहीं करना,
ਤੇ ਆ ਬੰਦੇ ਨੂੰ ਸਾਡੇ ਪੰਮੇ ਨੂੰ ਇੰਨਾ ਮੋਹ ਆ ਜਿਹਦੇ ਕੋਲ ਅਸੀਂ ਪੰਮੇ ਧਾਰਾ ਦੇਣ ਲੱਗਾ ਕਬੂਤਰ ਕੇ ਓਦਾਂ ਯਾਰੀ ਦੋਸਤੀ ਕਰਕੇ ਉਹ ਉਰਲਾ ਨਾ ਦੇ ਦੇ ਜਿਹੜਾ ਹੌਲੀ ਉਹ ਜਿਹੜਾ ਕਿਹੜਾ ਕਿੰਨਾ ਗੁੱਡਾ ਕਿੰਨੇ ਵਜੇ ਲੱਥਾ ਉਹ ਇੱਕ ਚੋਰੀ ਚੋਰੀ ਕਰਕੇ ਲੈ ਆਉਣੇ ਜਿਹੜਾ ਹੋਰ ਕਿਆ ਆਪਦਾ ਸੀ ਤੁਹਾਡਾ ਕਾਰੀ ਬਣਾਈ ਹੋਈ ਆ ਆਹ ਦੇਖ ਲੋ ਕਬੂਤਰ ਬਾਈ ਬਹੁਤ ਸੇਵਾ ਕਰਦਾ ਕਬੂਤਰਾਂ ਦੀ ਬੜੀ ਮਾਰ ਤੇ ਬੱਚੇ ਤੇ ਸੱਪ ਕਹਿੰਦੇ ਕੱਲ ਆ ਗਿਆ ਤੇ ਸੱਪ ਨੇ ਨੁਕਸਾਨ ਕੀਤਾ ਸੱਪ ਨੇ ਵੀ ਕੱਲ ਛਿੜਪੱਤੀ ਪੈ ਵੀ ਆਂਡੇ ਤੇ ਸੱਪ ਨੇ ਇਹ ਬਾਈ ਏਦਾਂ ਪੰਛੀ ਕੋਈ ਆਪਾਂ ਸਾਹਮਣੇ ਆ ਇਸ ਤਰੀਕੇ ਨਾਲ ਸਾਂਭੇ ਜਾ ਸਕਦੇ ਆ ਹੁਣ ਕਬੂਤਰ ਤੈਨੂੰ ਚਾਹੀਦਾ ਜੀ ਦੋ ਇੱਕ ਗੱਲ ਹੈ ਇਕੱਠਾ ਕਿਵੇਂ ਹੋ ਸਕਦਾ ਕਬੂਤਰ ਇੱਕ ਦਾ ਹੁੰਦਾ ਹੁੰਦਾ ਨਹੀਂ ਸਾਂਝਾ ਕੇ ਤੇਰਾ ਵੱਖ ਵੱਖ ਤੂੰ ਪੰਮੇ ਇਹਨਾਂ ਨੂੰ ਕਬੂਤਰ ਕਿਹੜਾ ਦੇਣੇ ਬਾਜੀ ਵਾਲਾ ਕੇ ਉਹਦਾ ਘਰ ਰੱਖਣ ਵਾਲਾ ਮੇਰੇ ਤਾਂ ਵੈਸੇ ਹੀ ਆ ਵੀ ਤੂੰ ਨੀ ਲਾਣਾ ਬਾਜੀ ਆਪਾਂ ਨਾ ਕਿਤੇ ਬਾਜੀ ਛੱਡੀ ਆ ਇਹਨੂੰ ਬਾਈ ਸ਼ੌਂਕ ਪੰਮੇ ਨੂੰ ਉੱਡਿਆ ਨੀ ਫਲਾਣਾ ਨੀ ਆਪਾਂ ਨੇ ਕੋਲ ਨੇ ਬਾਣੇ ਕੱਲਾ ਹਾਂ ਬਸ ਤੇ ਉਹ ਕਰੋ ਪਸੰਦ ਵੀ ਕਿਹੜਾ ਕਿ ਤੂੰ ਪਸੰਦ ਕਰਕੇ ਦੇਂਗਾ ਜਾਂ ਕੁਣੇ ਪਾਲ ਜਿਹਨੂੰ ਹੱਥ ਲੱਗ ਗਿਆ ਇਹਨਾਂ ਦਾ ਅੱਖਾਂ ਨੂੰ ਉੱਡ ਕੇ ਆ ਲੈਂਦਾ ਜੀ ਪੰਮੇ ਨੇ ਇੱਕ ਡਾਕ ਤਾਂ ਵਿਖਾ ਦੇ ਹੈਂ ਆ ਲੈਂਦਾ ਜੀ ਕਬੂਤਰ ਇਹਨੇ ਪੰਮੇ ਨੇ ਕਬੂਤਰੀ ਪਥੰਦੇ ਠੀਕ ਆ ਉਹਨੇ ਮੈਂ ਬਾਹਰ ਪਾ ਹੈਂ ਦਸ ਦੋ ਨਹੀਂ ਤਾਂ ਹੋਰ ਫੜ ਲੈਣਾ ਮੇਰੇ ਕਬੂਤਰ ਬਹੁਤ ਪਏ ਨੇ ਫਿਰ ਮੈਨੂੰ ਇਹ ਮੰਗ ਵੀ ਸੀ ਤੇ ਹੁਣ ਮੁੰਡਾ ਆਉਂਦਾ ਸੀ ਉਹਨੇ ਉੱਥੇ ਛੱਡੀ ਬਾਜੀ ਆ ਤੜਕੇ ਗਏ ਹੋਏ ਹੁਣ ਤਾਂ ਤੁਹਾਨੂੰ ਲੈ ਕੇ ਦੇਣੀ ਸੀਗੀ ਇਹ ਕਹਿੰਦਾ ਜਲਦੀ ਕਰ ਜਲਦੀ ਕਰ ਤੇ ਕਬੂਤਰ ਇਹ ਵੀ ਮੰਗਵੇਂ ਮਿਲ ਜਾਂਦੇ ਹੁੰਦੇ ਨੇ ਆਪਣਾ ਪਿਆਰ ਹੁੰਦਾ ਪੰਛੀਆਂ ਨਾਲ ਠੀਕ ਆ ਕਿ ਨਹੀਂ ਤੇ ਕਿਸੇ ਕਿਸੇ ਨੂੰ ਪੈਂਦਾ ਹੋਣਾ ਬੰਦੇ ਨੂੰ ਪੈ ਗਿਆ ਬਾਜੀ ਵਾਲੇ ਤੁਹਾਨੂੰ ਚਾਹੀਦਾ ਕਿ ਕਬੂਤਰ ਕਬੂਤਰੀ ਇਹਨੂੰ ਕੋਈ ਚੰਗਾ ਦੇ ਦੇ ਯਾਰ ਤੈਨੂੰ ਦੇ ਦੇਣਗੇ ਛੱਡਣ ਵਾਲਾ ਨਹੀਂ ਉਹ ਚੰਗਾ ਦੇ ਨਸਲ ਦਾ ਨਸਲ ਦਾ ਮੈਨੂੰ ਪਤਾ ਨਾ ਬਿੱਟੂ ਨਹੀਂ ਹੈਗੇ ਉਹ ਮੁੰਡੇ ਤੈਨੂੰ ਲੈ ਕੇ ਦੇਣਾ ਸੀਗਾ ਤੂੰ ਕਾਹਲੀ ਚਿੱਟੀ ਆ ਉਹ ਆਉਂਦੇ ਪਏ ਆ ਤੇ ਜਾਂ ਫਿਰ ਉੱਥੋਂ ਲੈ ਲਓ ਉਹ ਤਾਂ ਮੈਂ ਕਹਿੰਦਾ ਵੀ ਓ ਕੱਲ ਤੂੰ ਤਾਂ ਕਹਿੰਦਾ ਠੀਕ ਹੈ ਦੇਖ ਤੂੰ ਵੇ ਤੈਨੂੰ ਪਤਾ ਹੁਣ ਮੈਂ ਦਾ ਦੱਸੋ ਯਾਰ ਜਲਦੀ ਕਰੋ ਬੰਦੇ ਨੂੰ ਆ ਕਬੂਤਰ ਲੈ ਲੈਣਾ ਪਸੰਦ ਬੇਪਸੰਦ ਆ ਹੀ ਕਰੀ ਜਾਂਦੇ ਕੰਮ ਪਸੰਦ ਲੱਗਾ ਠੀਕ ਹੈ ਚੰਗੀ ਏ ਅੱਗੇ ਤੇ ਕਬੂਤਰ ਕਬੂਤਰੀ ਏ ਉਹ ਇੱਧਰ ਜਵਾਨੋ ਖੁੱਡੇ ਚ ਵੇਖੀ ਜਾਂਦੇ ਹੁਣ ਤੈਨੂੰ ਕਬੂਤਰੀ ਚਾਹੀਦੀ ਏ ਅੱਛਾ ਡਾਣ ਵਾਸਤੇ ਜਾਣੀ ਕਿ ਡਾਰੀ ਵਾਸਤੇ ਇਹਨਾਂ ਦੇ ਵਧੀਆ ਦੇ ਕਬੂਤਰ ਜਾਂ ਕਬੂਤਰੀ ਹੈ ਕਿਵੇਂ ਡਾਰੀ ਨੀ ਲਵਾਣੀ ਇਹਨਾਂ ਨੇ ਨਾ ਨਾ ਉਹਨਾਂ ਰੱਖਣੇ ਨੇ ਘਰੇ ਤੂੰ ਦੇ ਹੋਰ ਲੈ ਦੇ ਉਹਨੂੰ ਫਿਰ ਚੁੱਕ ਲੈਣਾ ਸਿੰਗਲ ਦੇ ਕੋਈ ਇਕੱਲਾ ਨੀ ਗਾ ਬੱਚਾ ਨੀ ਗਾ ਤੇ ਉਹ ਦੋ ਕਬੂਤਰ ਨੇ ਇਹ ਤਾਂ ਅਲੱਗ ਅਲੱਗ ਬੈਠੇ ਨੇ ਡਰ ਕੇ ਬੈਠੀ ਜਾਂਦੇ ਆਪਣੇ ਡਰੇ ਖੜਿਆ
ਠੀਕ ਆ ਨਾ ਇਹਨੂੰ ਬਦਾਮ ਖਾਣੇ ਜੀ ਹੱਥ ਹੈ ਬਦਾਮ ਯਾਰ ਤੂੰ ਨਾ ਮੈਂ ਕਬੂਤਰੀਆਂ ਕਿ ਜਾਣਾ ਪਹਿਲਾਂ ਬੋਲਦੇ ਪਹਿਲਾਂ ਮੈਂ ਬਹੁਤ ਦਿੱਤੇ ਕਬੂਤਰ ਪਹਿਲਾਂ ਉਹਨਾਂ ਦਾ ਦੱਸਿਆ ਉਹਨਾਂ ਨੇ ਖੜੇ ਇੰਨੇ ਦਾ ਦੱਸਦੇ ਤੇ ਟਾਈਮ ਜੇ ਅੱਜ ਮੌਕੇ ਤੇ ਤੂੰ ਨਹੀਂ ਆਉਂਦਾ ਹੁਣੇ ਆਉਂਦਾ ਇਹ ਵੀ ਨਹੀਂ ਹੁੰਦਾ ਤੈਨੂੰ ਤਿੰਨ ਦੇ ਦੇਣੇ ਸੀ ਕਬੂਤਰ ਮੁੰਡੇ ਨੇ ਦਿੱਤੇ ਆ ਉਹ ਜੇ ਬਾਜੀ ਦੇ ਫਿਰਦੇ ਆ ਚਲੋ ਉੱਥੋਂ ਇੱਕ ਉੱਥੋਂ ਦੇ ਦੇ ਚੰਗਾ ਕੋਈ ਗਾ ਤਾਂ ਕੋਈ ਚੰਗਾ ਕੋਲ ਲੈ ਗਈ ਯਾਰ ਮੈਂ ਉਹਨਾਂ ਕੋਲ ਲੈ ਰ ਚੰਗਾ ਕੋਈ ਨਾ ਆਪਾਂ ਕਣਕ ਇਹਨੂੰ ਨਾ ਬਦਾਮ ਪਾਏ ਕਣਕ ਤੇ ਚੱਲਦੇ ਪਏ ਵਿਚਾਰੇ ਨਹੀਂ ਮੇਰੀ ਗੱਲ ਸੁਣ ਨਹੀਂ ਮੈਂ ਇਹ ਇੱਕ ਉਹਨਾਂ ਕੋਲ ਲੈ ਦੇ ਮੁੰਡਿਆਂ ਕੋਲ ਉਹਨਾਂ ਨੂੰ ਲੈ ਜਾਣਗੇ ਕਦੋਂ ਲੈ ਰਖਦੇ ਉਹ ਬਾਜੀ ਤੇ ਤੂੰ ਕਦੋਂ ਆਣਗੇ ਉਹਨਾਂ ਬਹਿ ਗਿਆ ਮੈਂ ਨੂੰਹਾਂ ਬਿਠਾਉਂਦੇ ਪਏ ਕਬੂਤਰ ਤੇ ਬਿਠਾ ਕੇ ਤੇ ਫਿਰ ਉਹ ਆ ਜਾਂਦੇ ਲੈ ਦੀ ਇੱਕ ਉਹਨਾਂ ਕੋਲ ਹੈ ਚੰਗਾ ਹੀ ਲੈ ਦੀ ਕੋਈ ਉਹਨਾਂ ਦਾ ਲੈ ਲਾਂ ਉਹਨਾਂ ਨੇ ਠੀਕ ਹੈ ਇਹ ਵੀ ਲੈ ਜਾ ਤੇ ਫਿਰ ਤੂੰ ਉਹਨਾਂ ਕੋਲ ਲੈ ਲੈ ਕਰਦਾ ਇਹ ਜਿਹੜੀ ਕਬੂਤਰ ਇਹ ਕਬੂਤਰ ਬਹੁਤ ਜ਼ਿਆਦਾ ਵੱਡੀ ਹੋਈ ਹੈ ਮੇਰੇ ਕਬੂਤਰਾਂ ਨਾਲ ਸੱਪ ਕੋਈ ਡੰਗ ਮਾਰ ਗਿਆ ਤੇ ਚਾਰ ਕਬੂਤਰਾਂ ਦੀ ਮੌਤ ਹੋ ਗਈ ਹੈ ਚਾਰ ਕੇ ਪੰਜ ਆ ਨਹੀਂ ਕਿੰਨਾਂ ਦੀ ਮੌਤ ਹੋਈ ਆ ਛੇ ਮੁੱਕੇ ਆ ਕਿੱਥੇ ਨੱਪੇ ਵਿਖਾ ਸਾਨੂੰ ਵੀ ਰੂੜੀ ਚ ਕਿਉਂ ਨੱਪੇ ਜੀ ਹਾਂ ਤੇ ਫਿਰ ਰੂੜੀ ਭਰਨੀ ਨੀ ਤੁਸੀਂ ਇੱਥੇ ਕਹਿੰਦਾ ਨੱਪੇ ਆ ਕਬੂਤਰ ਆ ਤੇ ਹੁਣ ਅਸੀਂ ਵੇਖਣ ਆ ਚਾਰ ਨੱਪੇ ਆ ਕਿਵੇਂ ਤੁਹਾਨੂੰ ਪਸੰਦ ਹੈ ਉਹਦੇ ਕੋਲ ਲੈ ਦਾਂਗੇ ਇਹਨੂੰ ਆਖਾਂਗੇ ਲੈ ਦੇ ਖਵਾਣ ਕੇ ਬਦਾਮ ਆ ਬਦਾਮ ਖਵਾਣ ਫਿਰ ਤੁਹਾਡੇ ਦਾ ਹਾਂ ਇੱਥੇ ਕਹਿੰਦੇ ਨੱਪਿਆ ਪੱਕੀ ਨਿਸ਼ਾਨੀ ਲਾਈ ਨਾ ਤੇ ਡਾਣ ਵਾਸਤੇ ਕੋਈ ਰੱਖੇ ਘਰ ਕੁੱਤਾ ਨਾ ਪਾਟਲ ਕਰੇ ਕੋਈ ਹਾਂ ਜੇ ਤੈਨੂੰ ਪਤਾ ਤਾਂ ਫੇਰ ਹੀ ਇੱਥੇ ਮੇਰੀ ਗੱਲ ਸੁਣੋ ਤੁਸੀਂ ਨਾ ਇਹਨੂੰ ਇਹਨੂੰ ਐਂ ਤਸੱਲੀ ਰੱਖਣਾ ਵਾਲਾ ਆਪਦੇ ਕੋਲ ਸਵਾਉਣਾ ਕਰਨਾ ਜੀ ਰਾਤ ਨੂੰ ਹੈਂ ਐਂ ਗੋਰੀ ਅਵਲ ਤੇ ਨਾ ਉਹਦੇ ਕੋਲ ਸਵਾਇਆ ਕਰਾ ਨਹੀਂ ਤਾਂ ਫਿਰ ਇਹਨੂੰ ਪੂਰੀ ਦੇਖਭਾਲ ਪੱਖਾ ਸਪੈਸ਼ਲ ਚਾਹੀਦੇ ਇਹਨਾਂ ਨੇ ਇੱਕ ਠੀਕ ਹੈ ਹੁਣ ਕਿਉਂਕਿ ਬਾਜੀਆਂ ਬਹੁਤ ਚੱਲਦੀਆਂ ਵੀ ਇਹਨਾਂ ਲੋਕ ਦਾ ਹੁਣ ਹਾਂ ਵੇਲਾ ਕਿੰਨੀ ਨੇ ਸੱਪ ਯਾਰ ਕਿਵੇਂ ਮਰ ਗਿਆ ਪੰਮਿਆਂ ਵਿੱਚ ਸੱਪ ਨੂੰ ਕਹਿ ਤੈਨੂੰ ਇੱਥੇ ਕਬੂਤਰ ਤੇ ਆਉਂਦਾ ਤਾਂ ਨੀ ਘਰੇ ਟੁੱਟ ਉੱਟ ਕੇ ਹੈਂ ਨਹੀਂ ਆਉਂਦਾ ਮੰਮਾ ਕਹਿੰਦਾ ਨਹੀਂ ਆਉਂਦਾ ਤੇ ਇੱਧਰ ਬਈ ਖੇਤ ਦੀ ਵਾਹੀ ਆਉਣ ਲੱਗੀ ਆ ਬੰਦਾ ਬੈਠਾ ਬੰਦਾ ਨਜਾਣ ਥੋੜ੍ਹਾ ਜਿਹਾ ਤੇ ਟਰੈਕਟਰ ਦੇ ਗੇੜੇ ਖਵਾਈ ਤੇ ਆਉਂਦਾ ਹਾਲ ਥੱਲੇ ਲਾ ਮਾੜੇ ਆ ਠੀਕ ਹੈ ਠੀਕ ਹੈ ਹਾਲ ਥੱਲੇ ਲਾ ਕੇ ਰੱਖ ਮਾੜੇ ਆ ਫੁੱਲ ਕਿੱਥੇ ਗਏ ਨੇ ਅੱਛਾ ਝੋਨਾ ਕਦੋਂ ਲਾਉਣਾ ਹੈ ਸਤਾਰਾਂ ਚਾਲੂ ਹੈ ਚਲੋ ਠੀਕ ਹੈ ਲਾਓ ਕਿਹੜਾ ਲਾਉਣ ਲੱਗਾ ਚਲੋ ਵਧੀਆ ਗੱਲ ਹੈ ਚਲੋ ਕਰੋ ਤਿਆਰੀ ਖੇਤ ਦੀ ਕੀ ਆਉਂਦਾ ਸੀ ਕਬੂਤਰ ਦਾ ਉਹਦੇ ਚ ਕੀ ਪਾ ਕੇ ਆਇਆ ਇਹੋ ਜਿਹਾ ਜੀ ਦਿੱਤਾ ਮੋਟਰਸਾਈਕਲ ਕਿ ਤੁਸੀਂ ਤਾਂ ਇਹਨਾਂ ਦਾ ਕੋਲ ਆ ਜੇ ਅੱਛਾ ਮੰਮਾ ਕੋਈ ਵਧੀਆ ਇਹਨਾਂ ਨੂੰ ਲੈ ਕੇ ਦੇ ਕਬੂਤਰ ਕਹੋਗੇ ਜੇ ਨਾਮ ਦਿੱਤਾ ਨਾ ਪਹਿਲੇ ਨੰਬਰ 13 ਆਉਣਾ ਬਈ ਅਸੀਂ ਪਿੰਡ ਮੇਰੀ ਗੱਲ ਤਾਂ ਸੁਣ ਨਾ ਤੇਰਾ ਪਤਾ ਕਿਵੇਂ ਆਉਣਾ ਇਹਨਾਂ ਨਾਲ ਬਈ ਉਹਨਾਂ ਤੇ ਪੁੱਛਣਗੇ ਕੋਈ ਆਊਗਾ ਬੰਦਾ ਵੀ ਤੁਹਾਡਾ ਕਬੂਤਰ ਕਿੱਥੋਂ ਲਿਆ ਕਿਵੇਂ ਜਿੱਤਿਆ ਤੁਹਾਡਾ ਕੀ ਉਹਦੇ ਪਾ ਇਹਨਾਂ ਇਹ ਆਉਣਾ ਬਈ ਅਸੀਂ ਲਿਆ ਪੰਮੇ ਤੋਂ ਪਿੰਡ ਨਿੱਜਰ ਤੋਂ ਉਹਦਾ ਕਬੂਤਰ ਸੀ ਹੈਂ ਉਹ ਵੱਧ ਤੋਂ ਵੱਧ ਕਬੂਤਰਾਂ 'ਚ ਕੀ ਪਾ ਦੇਣਗੇ ਮੇਰੀ ਗੱਲ ਸੁਣ ਕਬੂਤਰਾਂ 'ਚ ਕੀ ਹੁੰਦੇ ਪਾ ਦੇਣਗੇ ਕੋਈ ਉੱਡਣਾ ਚੀਜ਼ ਤਾਂ ਨਹੀਂ ਪਾਉਂਦੇ ਅੱਛਾ ਖੁਸ਼ ਜੇ ਜਾਣਾ ਹੁਣ ਤੁਸੀਂ ਕੋਈ ਕਮੀਦਾਰ ਰਹਿ ਗਈ ਤੁਹਾਡੇ 'ਚ ਅਜੇ ਆਉਂਦੇ ਅਜੇ ਇੱਕ ਹੋਰ ਆਉਂਦੇ ਲੈਣਾ ਚੱਲ ਲੈ ਦੇ ਇਹਨਾਂ ਨੇ ਇੱਕ ਹੋਰ ਫਿਰ ਬਾਅਦ ਕਰ ਤੈਨੂੰ ਮੋੜ ਦੇਣਗੇ ਦੋ ਚੱਲ ਠੀਕ ਹੈ ਬਈ ਹੁਣ ਅਸੀਂ ਜਾ ਰਹੇ ਹਾਂ ਅਤੇ ਹੁਣ ਤੁਹਾਨੂੰ ਅਗਲੇ ਵਲੌਗ 'ਚ ਮਿਲਾਂਗੇ ਕਿਸੇ ਹੋਰ ਨਵੇਂ 'ਚ ਅਤੇ